नमस्कार दूरदर्शन खबरां च आप सब दा स्वागत। मैं जतेंद्र सिंह। पहला पेश ने चुनवीं खबरां। केंद्रीय गृह मंत्री अमित शाह वालों अज राज्यसभा विच नागरिकता सोध बिल 2019 पेश। अमित शाह ने भरोसा दवाया कि नागरिकता सोध बिल मुस्लिम विरोधी नहीं है। अमित शाह ने कहा कि मुसलमानों नूं इस मुल्क दे नागरिकां वजों जो अधिकार दिते गए ने वह जारी रहणगे। राज्यसभा विच नागरिकता सोध बिल ते बहस जारी। प्रधानमंत्री नरेंद्र मोदी ने नागरिकता सोध बिल नूं इतिहासक दस्या। लोक सभा विच मापिआं ते बजुर्ग नागरिकां दी सांभ संभाल बारे सोध बिल पेश। भारत वालों हुण तक दा सब तों ताकतवर राडार इमेजिंग पृथ्वी निगरानी उपग्रह रीसैट 2BR1 श्रीहरिकोटा पुलाड़ केंद्र तों छड्डिआ गया। पंजाब दे मुख्यमंत्री कैप्टन अमरिंदर सिंह ने नारको अतवाद नूं सुरक्षा लई वड्डी चुनौती दसदिआं इंटरनेट अते सोशल मीडिया की दुरवरतों ते भी चिंता प्रगटाई। भारत सरकार दे खेतीबाड़ी लागतां अते मुल कमिशन दे चेयरमैन वल्लों जिणसां दे घट्टो घट समर्थन मुल संबंधी किसानां नाल चर्चा। भारत अते वैस्टइंडीज़ दीआं टीमां विचाले मौजूदा T20 क्रिकेट लड़ी दा तीजा ते आखरी मैच अज मुंबई विच खेडिया जाएगा। दोवें टीमां लड़ी विच एक एक दी बराबरी ते। हुण खबरां विस्तार नाल। केंद्रीय गृह मंत्री अमित शाह ने दोहराया है कि नागरिकता सोध बिल 2019 मुस्लिम विरोधी नहीं है। अज राज्यसभा विच इस बिल नूं पेश करदिआं उन्हां कहा कि मुसलमानां नूं इस मुल्क दे नागरिकां वजों जो अधिकार दिते गए ने वह जारी रहणगे। उन्हें कहा कि एक भरम पैदा किया जा रहा है कि नागरिकता सोध बिल एक खास भाईचारे के खिलाफ है जिहड़ा बिल्कुल भी सही नहीं। अमित शाह ने मुस्लिम भाईचारे को भरोसा दिता कि उन्होंने इस बिल नूं लैके किसी भी तरह की चिंता करने की लोड़ नहीं है क्योंकि इस विच उन्हां दे खिलाफ कुछ भी नहीं है। गृहमंत्री ने उत्तर पूर्वी सूबे के लोगों के तौखलियां नूं भी दरकिनार करदिआं कहा कि इस बिल नाल उन्हां दे हित प्रभावित नहीं होणगे। उन्हां कहा कि NDA सरकार उन्हां दे सभ्याचार समाजिक अते भाषाई पछाण की सांभ प्रति वचनबद्ध है। अमित शाह ने कहा कि नागरिकता सोध बिल 2019 उन्हां लोगों के जीवन में नवी रोशनी लेके आएगा जो पाकिस्तान अफगानिस्तान और बंगलादेश में धर्म के नाते अत्याचारों का सामना कर रहे सन। अमित शाह ने कहा कि जो लोग दहाकों तो भारत में रह रहे हैं उन्होंने हर तरह के अधिकार और सहूलत मुहैया करवाईया जाएगियां। पाकिस्तान बंगलादेश और अफगानिस्तान जो तीन देशों की सीमाएं भारत को छूती हैं वो तीनों देशों में हिंदू जैन बौद्ध सिख ईसाई और पारसी ये लघुमति के लोग वहां की लघुमति के लोग जो भारत में आए हैं उनको किसी भी समय आए हैं उनको नागरिकता प्रदान करने का इस बिल में प्रावधान है। नागरिकता सोध बिल 2019 ते बहस शुरू करदिआं कांग्रेस पार्टी दे आनंद शर्मा ने दोष लगाया कि यह बिल संविधान दे मूल ढांचे दे विरुद्ध है। उन्हें कहा कि जदों भी नागरिकता देण दी खातर सोधां कीतियां गईआं धर्म इन्हां सोधां दा कदे भी आधार नहीं बणिआ। आनंद शर्मा ने मांग की कि इस बिल नूं मुकम्मल जांच लई राज्यसभा दी सिलैक्ट कमेटी नूं भेजा जावे। भारतीय जनता पार्टी के JP नड्डा ने कहा कि यह बिल जरूरी हो गया है क्योंकि साडा गुआंढी मुल्क पाकिस्तान उत्थों दे घट गिणती लोगों के हितों की रक्षा करन विच असफल रहा। तृणमूल कांग्रेस के डेरेक ओबराय ने भी बिल का विरोध करदिआं इसनूं संविधान विरोधी करार दिता। उन्हां JDU अते BJD वर्गियां पार्टियां नूं इस बिल नूं समर्थन देण बारे मुड़ विचार करन दी अपील कीती। इस तों पहलां राज्यसभा के चेयरमैन M. वेंकैया नायडू ने TMC के सुखेंदु शेखर राय के इतराज़ों नूं खारिज कर दिता कि इस बिल विच नुक्स ने अते इन्हां ते विचार किया जाना चाहीदा है। कांग्रेस अते खब्बे पक्षी पार्टियां ने इस बिल नूं सिलैक्ट कमेटी नूं भेजण लई एक प्रस्ताव पेश किया। संसद के हेठले सदन लोक सभा ने पहला ही इस बिल नूं पास कर दिता है। लोक सभा ने सोमवार को एक लंबी चर्चा तो बाद हुई वोटिंग विच 80 के मुकाबले 311 मैंबरां दे समर्थन नाल पास किया। बहस दौरान 48 मैंबरां ने अपने विचार रखे जिस दौरान पुछे गए सवालों अते खदशां दा केंद्रीय गृह मंत्री अमित शाह ने सिलसिलेवार जवाब दिता। सरकार नूं उम्मीद है कि यह बिल राज्यसभा विच भी पास हो जाएगा। प्रधानमंत्री नरेंद्र मोदी ने नागरिकता सोध बिल 2019 नूं इतिहासक करार दिता है। उन्होंने कहा कि नागरिकता सोध बिल नाल गुआंढी मुल्कां विच घट गिणती लोगों विरुद्ध धर्म के नाते किए जा रहे अत्याचारों का अंत होगा।
ਮੋਦੀ ਨੇ ਕਿਹਾ ਕਿ ਇਸ ਬਿੱਲ ਦੇ ਪਾਸ ਹੋ ਜਾਣ ਨਾਲ ਉਹਨਾਂ ਲੋਕਾਂ ਦੀ ਜ਼ਿੰਦਗੀ ਵਿੱਚ ਸਥਿਰਤਾ ਆਵੇਗੀ ਜੋ ਭਾਰਤ ਵਿੱਚ ਰਹਿ ਰਹੇ ਨੇ ਪਰ ਉਹਨਾਂ ਨੂੰ ਅਜੇ ਤੱਕ ਨਾਗਰਿਕਾਂ ਦੇ ਹੱਕ ਅਤੇ ਹੋਰ ਸਹੂਲਤਾਂ ਨਹੀਂ ਮਿਲੀਆਂ। ਨਵੀਂ ਦਿੱਲੀ ਵਿੱਚ ਭਾਜਪਾ ਦੇ ਸੰਸਦੀ ਦਲ ਦੀ ਮੀਟਿੰਗ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਹਿਲਾਦ ਜੋਸ਼ੀ ਨੇ ਪ੍ਰਧਾਨ ਮੰਤਰੀ ਵੱਲੋਂ ਇਸ ਬਿੱਲ ਨੂੰ ਇਤਿਹਾਸਕ ਕਰਾਰ ਦੇਣ ਦਾ ਜ਼ਿਕਰ ਕੀਤਾ। ਅੱਜ ਲੋਕ ਸਭਾ ਵਿੱਚ ਮਾਪਿਆਂ ਅਤੇ ਬਜ਼ੁਰਗ ਨਾਗਰਿਕਾਂ ਦੀ ਸਾਂਭ ਸੰਭਾਲ ਅਤੇ ਭਲਾਈ ਬਾਰੇ ਸੋਧ ਬਿੱਲ ਪੇਸ਼ ਕੀਤਾ ਗਿਆ। ਕੇਂਦਰੀ ਸਮਾਜਿਕ ਨਿਆਂ ਅਤੇ ਸ਼ਕਤੀਕਰਨ ਮੰਤਰੀ ਥਾਵਰਚੰਦ ਗਹਿਲੋਤ ਨੇ ਸਦਨ ਵਿੱਚ ਇਹ ਬਿੱਲ ਪੇਸ਼ ਕੀਤਾ। ਇਸ ਬਿੱਲ ਵਿੱਚ ਜਾਣਬੁੱਝ ਕੇ ਮਾਪਿਆਂ ਜਾਂ ਨਿਗਰਾਨੀ ਹੇਠ ਹੋਰ ਬਜ਼ੁਰਗਾਂ ਨੂੰ ਦੁਤਕਾਰਨ ਜਾਂ ਉਹਨਾਂ ਨੂੰ ਛੱਡਣ ਵਾਲਿਆਂ ਵਿਰੁੱਧ 6 ਸਾਲਾਂ ਦੀ ਕੈਦ ਦੀ ਸਜ਼ਾ ਜਾਂ ₹10,000 ਜੁਰਮਾਨਾ ਜਾਂ ਦੋਵਾਂ ਦਾ ਪ੍ਰਬੰਧ ਹੈ। ਬਿੱਲ ਪੇਸ਼ ਕਰਦਿਆਂ ਥਾਵਰਚੰਦ ਗਹਿਲੋਤ ਨੇ ਕਿਹਾ ਕਿ ਦੁਤਕਾਰਨ ਵਿੱਚ ਜਿਸਮਾਨੀ, ਸ਼ਬਦੀ, ਭਾਵਨਾਤਮਕ ਅਤੇ ਆਰਥਿਕ ਤੌਰ 'ਤੇ ਅੱਤਿਆਚਾਰਾਂ ਤੋਂ ਇਲਾਵਾ ਉਹਨਾਂ ਨੂੰ ਅਣਡਿੱਠਾ ਕਰਨਾ, ਛੱਡਣਾ, ਮਾਰਨਾ, ਕੁੱਟਣਾ, ਜ਼ਖਮੀ ਕਰਨਾ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਜਿਸਮਾਨੀ ਜਾਂ ਮਾਨਸਿਕ ਤਕਲੀਫ ਦੇਣਾ ਸ਼ਾਮਲ ਹੈ। ਇਸੇ ਤਰ੍ਹਾਂ ਇਸ ਬਿੱਲ ਵਿੱਚ ਬੱਚਿਆਂ ਦਾ ਅਰਥ ਪੁੱਤਰ ਜਾਂ ਧੀ ਜਿਹੜਾ ਸਕਾ ਜਾਂ ਗੋਂਦ ਲਿਆ ਹੋਵੇ ਅਤੇ ਜਵਾਈ, ਨੂੰਹ, ਪੋਤਾ, ਪੋਤੀ ਅਤੇ ਨਾਬਾਲਗ ਬੱਚਿਆਂ ਦੀ ਜ਼ਿੰਮੇਵਾਰੀ ਚੁੱਕਣ ਵਾਲੇ ਵੀ ਸ਼ਾਮਲ ਨੇ। ਮਾਪਿਆਂ ਅਤੇ ਬਜ਼ੁਰਗ ਨਾਗਰਿਕਾਂ ਦੇ ਰੱਖ ਰਖਾਵ ਅਤੇ ਭਲਾਈ ਬਾਰੇ ਸੋਧ ਬਿੱਲ ਵਿੱਚ ਬਜ਼ੁਰਗ ਨਾਗਰਿਕਾਂ ਵੱਲੋਂ ਰੱਖ ਰਖਾਵ ਅਤੇ ਸਹਾਇਤਾ ਦੇ ਦਾਅਵਿਆਂ ਲਈ ਇੱਕ ਟ੍ਰਿਬਿਊਨਲ ਸਥਾਪਿਤ ਕਰਨ ਦਾ ਵੀ ਪ੍ਰਬੰਧ ਹੈ। 80 ਸਾਲ ਤੋਂ ਵੱਧ ਉਮਰ ਦੀ ਉਮਰ ਵਾਲੇ ਬਜ਼ੁਰਗਾਂ ਦੇ ਅਜਿਹੇ ਦਾਅਵੇ ਅਤੇ ਅਰਜ਼ੀਆਂ ਦੇ ਫੈਸਲਾ 60 ਦਿਨਾਂ ਦੇ ਅੰਦਰ ਅੰਦਰ ਕੀਤੇ ਜਾਣ ਦੀ ਤਜਵੀਜ਼ ਹੈ। ਸਿਰਫ਼ ਕੁਝ ਵਿਰਲੀਆਂ ਅਤੇ ਵੱਖਰੀਆਂ ਪ੍ਰਸਥਿਤੀਆਂ ਜਿਸ ਸੰਬੰਧੀ ਕਾਰਨ ਲਿਖਤੀ ਵਿੱਚ ਦਿੱਤੇ ਗਏ ਹੋਣ ਉਸ ਲਈ ਟ੍ਰਿਬਿਊਨਲ ਅਰਜ਼ੀਆਂ ਦੇ ਫੈਸਲੇ ਦੀ ਸੀਮਾ ਵੱਧ ਤੋਂ ਵੱਧ 30 ਦਿਨ ਹੋਰ ਵਧਾ ਸਕਦਾ ਹੈ। 80 ਸਾਲ ਤੋਂ ਘੱਟ ਉਮਰ ਵਰਗ ਦੇ ਬਜ਼ੁਰਗ ਨਾਗਰਿਕ ਜਾਂ ਮਾਪਿਆਂ ਦੀ ਸਾਂਭ ਸੰਭਾਲ ਅਤੇ ਸਹਾਇਤਾ ਬਾਰੇ ਦਾਅਵੇ ਟ੍ਰਿਬਿਊਨਲ ਵੱਲੋਂ 90 ਦਿਨਾਂ ਦੇ ਅੰਦਰ ਅੰਦਰ ਤੈਅ ਕਰਨੇ ਜ਼ਰੂਰੀ ਹੋਣਗੇ। ਬਿੱਲ ਅਨੁਸਾਰ ਹਰ ਪੁਲਿਸ ਸਟੇਸ਼ਨ ਵਿੱਚ ਇੱਕ ਨੋਡਲ ਅਧਿਕਾਰੀ ਹੋਵੇਗਾ ਜੋ ASI ਰੈਂਕ ਦਾ ਹੋਵੇਗਾ। ਇਹ ਨੋਡਲ ਅਧਿਕਾਰੀ ਹੀ ਮਾਪਿਆਂ ਅਤੇ ਬਜ਼ੁਰਗ ਨਾਗਰਿਕਾਂ ਨਾਲ ਸੰਬੰਧਿਤ ਮੁੱਦਿਆਂ ਨਾਲ ਨਜਿੱਠੇਗਾ। ਇਸੇ ਤਰ੍ਹਾਂ ਹਰ ਜ਼ਿਲ੍ਹੇ ਵਿੱਚ ਬਜ਼ੁਰਗ ਨਾਗਰਿਕਾਂ ਦੀ ਭਲਾਈ ਲਈ ਇੱਕ ਵਿਸ਼ੇਸ਼ ਪੁਲਿਸ ਯੂਨਿਟ ਸਥਾਪਿਤ ਕਰਨ ਦਾ ਵੀ ਇਸ ਨਵੇਂ ਬਿੱਲ ਵਿੱਚ ਪ੍ਰਬੰਧ ਹੈ। ਇਸ ਵਿਸ਼ੇਸ਼ ਪੁਲਿਸ ਯੂਨਿਟ ਦਾ ਮੁਖੀ DSP ਰੈਂਕ ਦਾ ਅਧਿਕਾਰੀ ਹੋਵੇਗਾ। ਭਾਰਤ ਵੱਲੋਂ ਹੁਣ ਤੱਕ ਦਾ ਸਭ ਤੋਂ ਤਾਕਤਵਰ ਰਡਾਰ ਇਮੇਜਿੰਗ ਪ੍ਰਿਥਵੀ ਨਿਗਰਾਨੀ ਉਪਗ੍ਰਹਿ RESET-2 BR-1 ਨੂੰ ਅੱਜ ਬਾਅਦ ਦੁਪਹਿਰ ਸ਼੍ਰੀਹਰੀਕੋਟ ਪੁਲਾੜ ਕੇਂਦਰ ਤੋਂ PSLV ਰਾਹੀਂ ਛੱਡਿਆ ਗਿਆ। ਭਾਰਤੀ ਪੁਲਾੜ ਅਤੇ ਖੋਜ ਸੰਗਠਨ ਇਸਰੋ ਅਨੁਸਾਰ PSLV ਦਾ ਇਹ 50ਵਾਂ ਮਿਸ਼ਨ ਹੈ। ਸ਼੍ਰੀਹਰੀਕੋਟਾ ਤੋਂ ਪੁਲਾੜ ਵੱਲ ਭੇਜਿਆ ਜਾਣ ਵਾਲਾ ਇਹ ਭਾਰਤ ਦਾ 75ਵਾਂ ਰਾਕੇਟ ਹੈ। ਖੇਤੀਬਾੜੀ, ਜੰਗਲਾਤ ਅਤੇ ਕੁਦਰਤੀ ਕਰੋਪੀ ਪ੍ਰਬੰਧਨ ਵਿੱਚ ਸਹਾਇਤਾ ਉਪਲਬਧ ਕਰਵਾਉਣ ਦੇ ਮਕਸਦ ਨਾਲ ਤਿਆਰ ਕੀਤਾ ਗਿਆ। 628 ਕਿਲੋ ਭਾਰ ਵਾਲਾ ਇਹ ਉਪਗ੍ਰਹਿ ਆਪਣੇ ਨਾਲ 9 ਛੋਟੇ ਉਪਗ੍ਰਹਿ ਵੀ ਲੈ ਕੇ ਗਿਆ ਹੈ। ਇਹਨਾਂ ਵਿੱਚ ਇਜ਼ਰਾਈਲ, ਇਟਲੀ ਅਤੇ ਜਪਾਨ ਦੇ 1-1 ਅਤੇ ਅਮਰੀਕਾ ਦੇ 6 ਉਪਗ੍ਰਹਿ ਸ਼ਾਮਲ ਨੇ। ਇਸਰੋ ਦੇ ਮਾਹਰਾਂ ਨੇ ਦੱਸਿਆ ਕਿ RESET-2 RB-1 ਦੀ ਉਮਰ 5 ਸਾਲ ਹੈ। ਅੱਤਵਾਦ ਅਤੇ ਅੰਦਰੂਨੀ ਸੁਰੱਖਿਆ ਬਾਰੇ ਅਮਰੀਕਾ ਦੇ ਨਾਮਵਰ ਮਾਹਰ ਡਾਕਟਰ ਪੀਟਰ ਚਾਕ ਨੇ ਕਿਹਾ ਹੈ ਕਿ ਪਾਕਿਸਤਾਨ ਭਾਰਤੀ ਅਰਥਚਾਰੇ 'ਤੇ ਹਮਲਾ ਕਰਨ ਲਈ ਸੋਸ਼ਲ ਮੀਡੀਆ ਦੀ ਤਾਕਤ ਦਾ ਇਸਤੇਮਾਲ ਕਰ ਸਕਦਾ ਹੈ। ਅੱਜ ਮੋਹਾਲੀ ਵਿੱਚ ਦੂਜੇ KPS ਗਿੱਲ ਮੈਮੋਰੀਅਲ ਲੈਕਚਰ ਦੌਰਾਨ ਬੋਲਦਿਆਂ ਡਾਕਟਰ ਚਾਕ ਨੇ ਕਿਹਾ ਕਿ ਪਾਕਿਸਤਾਨ ਦੀ ਖੁਫੀਆ ਏਜੰਸੀ ISI ਜਿਹਾਦੀਆਂ ਦੀ ਭਰਤੀ ਮੁਹਿੰਮ ਜਾਂ ਕਸ਼ਮੀਰ ਵਿੱਚ ਅੱਤਵਾਦੀ ਹਮਲਿਆਂ ਨੂੰ ਸਿੱਧੇ ਤੌਰ 'ਤੇ ਸਮਰਥਨ ਦੇਣ ਲਈ ਸੂਚਨਾ ਤਕਨਾਲੋਜੀ ਅਤੇ ਇਸ ਦੇ ਵੱਖ-ਵੱਖ ਪਲੇਟਫਾਰਮਾਂ ਦਾ ਇਸਤੇਮਾਲ ਕਰ ਸਕਦੀ ਹੈ। ਉਹਨਾਂ ਪਾਕਿਸਤਾਨ ਦੇ ਅਜਿਹੇ ਹਮਲਾਵਰ ਤੰਤਰ ਨਾਲ ਨਜਿੱਠਣ ਲਈ ਦੋਸਤਾਨਾ ਮੁਲਕਾਂ ਅਤੇ ਹੋਰ ਭਾਈਵਾਲ ਦੇਸ਼ਾਂ ਵੱਲੋਂ ਪਾਕਿਸਤਾਨ 'ਤੇ ਦਬਾਅ ਬਣਾਉਣ ਅਤੇ ਉਹਨਾਂ ਨੂੰ ਇਸ ਗੱਲ ਬਾਰੇ ਯਕੀਨ ਦਿਵਾਉਣ ਕਿ ਪਾਕਿਸਤਾਨ ਤੋਂ ਸੰਚਾਲਿਤ ਅੱਤਵਾਦੀ ਜਥੇਬੰਦੀਆਂ ਦੇ ਹਮਲਿਆਂ ਤੋਂ ਉਹ ਵੀ ਨਹੀਂ ਬਚ ਸਕਦੇ ਜ਼ਰੂਰੀ ਹੋਵੇਗਾ। ਡਾਕਟਰ ਪੀਟਰ ਚਾਕ ਨੇ ਪਾਕਿਸਤਾਨ ਨੂੰ ਲੈ ਕੇ ਅਮਰੀਕਾ ਦੇ ਦੋਹਰੇ ਰਵੱਈਏ ਬਾਰੇ ਵੀ ਚੇਤਾਵਨੀ ਦਿੱਤੀ ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਅਮਰੀਕਾ ਅਫਗਾਨਿਸਤਾਨ ਵਿੱਚ ਆਪਣੇ ਰਣਨੀਤਿਕ ਹਿੱਤਾਂ ਦੀ ਖਾਤਰ ਪਾਕਿਸਤਾਨ ਸਰਕਾਰ ਵਿਰੁੱਧ ਸਖ਼ਤ ਰਵੱਈਆ ਨਹੀਂ ਅਪਣਾ ਸਕਦਾ। ਅਮਰੀਕੀ ਮਾਹਰ ਨੇ ਹਮਲਿਆਂ ਲਈ ਡਰੋਨ ਅਤੇ ਹੋਰ ਸਾਧਨਾਂ ਦੇ ਵੱਧ ਰਹੇ ਇਸਤੇਮਾਲ ਅਤੇ ਕਿਹਾ ਕਿ ਅਜਿਹੀ ਤਕਨਾਲੋਜੀ ਦੀ ਰਜਿਸਟ੍ਰੇਸ਼ਨ ਲਾਜ਼ਮੀ ਹੋਣੀ ਚਾਹੀਦੀ ਹੈ ਅਤੇ ਇਹਨਾਂ ਦੇ ਖਤਰੇ ਨਾਲ ਨਜਿੱਠਣ ਲਈ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈ। ਡਾਕਟਰ ਚਾਕ ਨੇ ਪਾਕਿਸਤਾਨ, ਅਮਰੀਕਾ, UK ਅਤੇ ਕੈਨੇਡਾ ਸਥਿਤ ਖਾਲਿਸਤਾਨ ਪੱਖੀ ਮਿਲੀਟੈਂਟ ਜਥੇਬੰਦੀਆਂ ਵੱਲੋਂ ਸਿੱਖ ਨੌਜਵਾਨਾਂ ਵਿੱਚ ਕੱਟੜਵਾਦਤਾ ਪੈਦਾ ਕਰਨ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਇਸ ਸਭ ਦੇ ਪਿੱਛੇ ਵੀ ਪਾਕਿਸਤਾਨ ਦੀ ISI ਦਾ ਹੱਥ ਹੈ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ, ਆਪਣੇ ਕੁੰਜੀਵਤ ਭਾਸ਼ਣ ਵਿੱਚ ਕਿਹਾ ਕਿ ਅੱਤਵਾਦ ਕਿਸੇ ਦੇਸ਼ ਦੀ ਭੂਗੋਲਿਕ ਸਰਹੱਦ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਅਤੇ ਹੁਣ ਇੰਟਰਨੈਟ ਅਤੇ ਸੋਸ਼ਲ ਮੀਡੀਆ ਦੀ ਵੱਧ ਰਹੀ ਵਰਤੋਂ ਦੀ ਵੀ ਅੱਤਵਾਦ ਅਤੇ ਅੱਤਵਾਦੀਆਂ ਦੀ ਵਿਚਾਰਧਾਰਾ ਨੂੰ ਅੱਗੇ ਵਧਾਉਣ ਲਈ ਜ਼ਿੰਮੇਵਾਰ ਹੈ, ਜਿਸ ਨਾਲ ਨਫ਼ਰਤ ਅਤੇ ਭੰਡੀ ਪ੍ਰਚਾਰ ਵਿੱਚ ਕਾਫ਼ੀ ਇਜ਼ਾਫਾ ਹੋਇਆ ਹੈ। ਮੁੱਖ ਮੰਤਰੀ ਨੇ ਪੰਜਾਬ ਦੀ ਸੰਵੇਦਨਸ਼ੀਲ ਭੂਗੋਲਿਕ ਸਥਿਤੀ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਾਡੇ ਹਮਲਾਵਰ ਗੁਆਂਢੀ ਦੇ ਨਾਲ ਨਾਲ ਜੰਮੂ ਕਸ਼ਮੀਰ ਵਿੱਚ ਨਾਰਕੋ ਅੱਤਵਾਦ ਇੱਕ ਵੱਡੀ ਚੁਣੌਤੀ ਬਣ ਕੇ ਉਭਰਿਆ ਹੈ। ਮੁੱਖ ਮੰਤਰੀ ਨੇ ਅਜਿਹੇ ਹਾਲਾਤ ਨਾਲ ਨਜਿੱਠਣ ਲਈ ਪੁਲਿਸ ਦੇ ਕੰਮ ਵਿੱਚ ਆਧੁਨਿਕਤਾ ਲਿਆਉਣ, ਨਵੀਂ ਤਕਨਾਲੋਜੀ ਦਾ ਇਸਤੇਮਾਲ ਕਰਨ ਅਤੇ ਪੁਲਿਸ ਬਲ ਵੱਲੋਂ ਪੇਸ਼ੇਵਰ ਪਹੁੰਚ ਅਪਣਾਉਣ ਦੀ ਲੋੜ 'ਤੇ ਜ਼ੋਰ ਦਿੱਤਾ।
ਭਾਰਤ ਸਰਕਾਰ ਦੇ ਖੇਤੀਬਾੜੀ ਲਾਗਤਾਂ ਅਤੇ ਮੁੱਲ ਕਮਿਸ਼ਨ ਦੇ ਚੇਅਰਮੈਨ ਵਿਜੇਪਾਲ ਸ਼ਰਮਾ ਇੰਨੀ ਦਿਨੀ ਪੰਜਾਬ ਦੇ ਦੌਰੇ 'ਤੇ ਨੇ ਤਾਂ ਜੋ ਜ਼ਮੀਨੀ ਪੱਧਰ 'ਤੇ ਕਿਸਾਨਾਂ ਨਾਲ ਗੱਲਬਾਤ ਕਰਕੇ ਖੇਤੀ ਜਿਣਸਾਂ ਦੇ ਘੱਟੋ ਘੱਟ ਸਮਰਥਨ ਮੁੱਲ ਨਿਰਧਾਰਿਤ ਕੀਤੇ ਜਾ ਸਕਣ। ਚੇਅਰਮੈਨ ਵਿਜੇਪਾਲ ਸ਼ਰਮਾ ਨੇ ਅੱਜ ਜਲੰਧਰ ਜ਼ਿਲ੍ਹੇ ਦੇ ਰਾਏਪੁਰ ਬੱਲਾਂ ਅਤੇ ਕਰਤਾਰਪੁਰ ਵਿਖੇ ਖੇਤੀਬਾੜੀ ਵਿਭਾਗ ਵੱਲੋਂ ਜਲੰਧਰ ਅਤੇ ਕਪੂਰਥਲਾ ਜ਼ਿਲ੍ਹਿਆਂ ਦੇ ਕਿਸਾਨਾਂ ਦੀ ਗੋਸ਼ਟੀ ਦੌਰਾਨ ਉਹਨਾਂ ਨਾਲ ਚਰਚਾ ਕੀਤੀ। ਕਿਸਾਨਾਂ ਦਾ ਕਹਿਣਾ ਸੀ ਕਿ ਖੇਤੀ ਜਿਣਸਾਂ ਅਤੇ ਉਹਨਾਂ ਦੀਆਂ ਲਾਗਤਾਂ ਵੱਧ ਰਹੀਆਂ ਨੇ, ਜਦਕਿ ਉਸ ਹਿਸਾਬ ਨਾਲ ਉਹਨਾਂ ਨੂੰ ਕੀਮਤ ਨਹੀਂ ਮਿਲ ਰਹੀ। ਕਿਸਾਨਾਂ ਨੇ ਕਿਹਾ ਕਿ ਪਰਾਲੀ ਅਤੇ ਕਣਕ ਦੀ ਨਾੜ ਸੰਭਾਲਣ, ਮਹਿੰਗੀ ਲੇਬਰ, ਧਰਤੀ ਹੇਠਲੇ ਪਾਣੀ ਦੇ ਥੱਲੇ ਜਾਣ ਕਰਕੇ ਮੋਟਰਾਂ ਨੂੰ ਹੋਰ ਡੂੰਘਾ ਕਰਾਉਣ ਅਤੇ ਆਉਂਦੇ ਖਰਚਿਆਂ, ਪਰਾਲੀ ਜ਼ਮੀਨ ਵਿੱਚ ਵਾਹੁਣ ਉਪਰੰਤ ਖੇਤ ਵਿੱਚ ਲੇਜ਼ਰ ਲੈਵਲਿੰਗ ਅਤੇ ਆਉਂਦੇ ਵਾਧੂ ਖਰਚਿਆਂ ਆਦਿ ਕਰਕੇ ਖੇਤੀ ਲਾਗਤਾਂ ਵਿੱਚ ਬਹੁਤ ਵਾਧਾ ਹੋਇਆ ਹੈ ਅਤੇ ਇਹਨਾਂ ਵਾਧਿਆਂ ਨੂੰ ਮੱਦੇਨਜ਼ਰ ਰੱਖ ਕੇ ਹੀ ਜਿਣਸਾਂ ਦੇ ਘੱਟੋ ਘੱਟ ਸਮਰਥਨ ਮੁੱਲ ਨਿਰਧਾਰਿਤ ਕੀਤੇ ਜਾਣ। ਇਸ ਮੌਕੇ ਪੰਜਾਬ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਡਾਕਟਰ ਸੁਤੰਤਰ ਕੁਮਾਰ ਐਰੀ, ਜਲੰਧਰ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਨਾਜਰ ਸਿੰਘ ਅਤੇ ਕਪੂਰਥਲਾ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਕੁਲਵੰਤ ਸਿੰਘ ਨੇ ਕਿਸਾਨਾਂ ਦਾ ਪੱਖ ਪੂਰਦਿਆਂ ਕਿਹਾ ਕਿ ਖੇਤਾਂ ਵਿੱਚ ਪਰਾਲੀ ਵਾਹੁਣ ਉਪਰੰਤ ਕੀਤੀ ਜਾਂਦੀ ਕਣਕ, ਆਲੂ, ਮਟਰ ਆਦਿ ਦੀ ਖੇਤੀ ਸਮੇਂ ਖਰਚਿਆਂ ਵਿੱਚ ਵਾਧਾ ਹੁੰਦਾ ਹੈ ਅਤੇ ਮੋਟਰਾਂ ਡੂੰਘੀਆਂ ਕਰਨ ਦਾ ਵੀ ਕਿਸਾਨਾਂ ਨੂੰ ਖਰਚਾ ਭਰਨਾ ਪੈਂਦਾ ਹੈ। ਇਸ ਮੌਕੇ ਖੇਤੀਬਾੜੀ ਲਾਗਤਾਂ ਅਤੇ ਮੁੱਲ ਕਮਿਸ਼ਨ ਦੇ ਚੇਅਰਮੈਨ ਵਿਜੇਪਾਲ ਸ਼ਰਮਾ ਨੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਰਤ ਸਰਕਾਰ ਵੱਲੋਂ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਨਿਰਧਾਰਿਤ ਕਰਨ ਲਈ ਪਾਰਦਰਸ਼ੀ ਢੰਗ ਅਪਣਾਉਂਦੇ ਹੋਏ ਸੂਬੇ ਦੇ ਵੱਖ ਵੱਖ ਜ਼ਿਲ੍ਹਿਆਂ ਵਿੱਚ ਕਿਸਾਨ ਗੋਸ਼ਟੀਆਂ ਰਾਹੀਂ ਕਿਸਾਨਾਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ। ਨਵਾਂਸ਼ਹਿਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਿਨੇ ਬਬਲਾਨੀ ਨੇ ਜ਼ਿਲ੍ਹੇ ਵਿੱਚ ਬਾਲ ਭਿੱਖਿਆ ਨੂੰ ਸਖਤੀ ਨਾਲ ਰੋਕਣ ਲਈ ਅੱਜ ਇੱਕ ਅਹਿਮ ਫੈਸਲਾ ਲੈਂਦਿਆਂ ਹੈਲਪਲਾਈਨ ਸਥਾਪਿਤ ਕਰਨ ਦਾ ਫੈਸਲਾ ਕੀਤਾ। ਉਹਨਾਂ ਜ਼ਿਲ੍ਹਾ ਪੁਲਿਸ ਨੂੰ ਆਦੇਸ਼ ਦਿੱਤੇ ਕਿ ਬਾਲ ਭਿੱਖਿਆ ਨੂੰ ਉਤਸ਼ਾਹਿਤ ਕਰਨ ਵਾਲਿਆਂ 'ਤੇ ਵਿਸ਼ੇਸ਼ ਨਜ਼ਰ ਰੱਖੀ ਜਾਵੇ ਅਤੇ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਬਾਲ ਭਿੱਖਿਆ ਰੋਕਣ ਲਈ ਬਣਾਈ ਗਈ ਹੈਲਪਲਾਈਨ ਦਾ ਨੰਬਰ ਹੈ 01823223947। ਨਵਾਂਸ਼ਹਿਰ ਵਿੱਚ ਅੱਜ ਵੱਖ ਵੱਖ ਵਿਭਾਗਾਂ ਨਾਲ ਬਾਲ ਭਿੱਖਿਆ ਦੀ ਮਾੜੀ ਪ੍ਰਥਾ 'ਤੇ ਕਾਬੂ ਪਾਉਣ ਲਈ ਕੀਤੀ ਗਈ ਮੀਟਿੰਗ ਦੌਰਾਨ ਡਿਪਟੀ ਕਮਿਸ਼ਨਰ ਨੇ ਬਾਲ ਭਿੱਖਿਆ ਤੋਂ ਬਾਹਰ ਲਿਆਂਦੇ ਗਏ ਬੱਚਿਆਂ ਦੀ ਉਚਿਤ ਪੜ੍ਹਾਈ ਲਿਖਾਈ ਦੇ ਪ੍ਰਬੰਧ ਦੇ ਆਦੇਸ਼ ਵੀ ਦਿੱਤੇ। ਡਿਪਟੀ ਕਮਿਸ਼ਨਰ ਨੇ ਬੱਚਿਆਂ ਨੂੰ ਭਿੱਖਿਆ ਤੋਂ ਬਾਹਰ ਲਿਆ ਕੇ ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨ ਵਾਲੀ ਸਵੈਸੇਵੀ ਸੰਸਥਾ ਭੂ ਵਰਥ ਚਾਈਲਡ ਕੇਅਰ ਨੂੰ ਪ੍ਰਸ਼ਾਸਨ ਵੱਲੋਂ ਇਸ ਕੰਮ ਵਿੱਚ ਪੂਰਨ ਸਹਿਯੋਗ ਦਾ ਭਰੋਸਾ ਵੀ ਦਿਵਾਇਆ। ਭਾਰਤ ਅਤੇ ਵੈਸਟ ਇੰਡੀਜ਼ ਵਿਚਾਲੇ ਮੌਜੂਦਾ T20 ਕ੍ਰਿਕਟ ਲੜੀ ਦਾ ਤੀਜਾ ਅਤੇ ਆਖਰੀ ਮੈਚ ਮੁੰਬਈ ਦੇ ਵਾਨਖੇੜੇ ਸਟੇਡੀਅਮ ਵਿੱਚ ਹੋ ਰਿਹਾ ਹੈ। ਵੈਸਟ ਇੰਡੀਜ਼ ਨੇ ਟੌਸ ਜਿੱਤ ਕੇ ਭਾਰਤ ਨੂੰ ਪਹਿਲਾਂ ਬੱਲੇਬਾਜ਼ੀ ਦਾ ਸੱਦਾ ਦਿੱਤਾ। ਭਾਰਤ ਇਹ ਮੈਚ ਜਿੱਤ ਕੇ ਲੜੀ ਆਪਣੇ ਨਾਂ ਕਰਨ ਦੀ ਕੋਸ਼ਿਸ਼ ਕਰੇਗਾ। ਦੋਵੇਂ ਹੀ ਟੀਮਾਂ ਇੱਕ ਇੱਕ ਮੈਚ ਜਿੱਤ ਕੇ ਇਸ ਲੜੀ ਵਿੱਚ ਬਰਾਬਰ ਚੱਲ ਰਹੀਆਂ ਨੇ। ਅੱਜ ਦਾ ਮੈਚ ਫੈਸਲਾ ਕੌਣ ਹੋਣ ਕਰਕੇ ਸਾਰਿਆਂ ਦੀ ਦਿਲਚਸਪੀ ਬਣੀ ਹੋਈ ਹੈ। ਪਹਿਲੇ T20 ਮੈਚ ਵਿੱਚ ਭਾਰਤ ਨੇ 6 ਵਿਕਟਾਂ ਦੇ ਫਰਕ ਨਾਲ ਜਿੱਤ ਦਰਜ ਕੀਤੀ ਸੀ। ਦੂਜਾ ਮੈਚ ਵੈਸਟ ਇੰਡੀਜ਼ ਨੇ 8 ਵਿਕਟਾਂ ਦੇ ਫਰਕ ਨਾਲ ਜਿੱਤ ਕੇ ਟੀਮਾਂ ਨੂੰ 1-1 ਦੀ ਬਰਾਬਰੀ 'ਤੇ ਲਿਆਖੜਾ ਕੀਤਾ ਸੀ। ਭਾਰਤ ਦੌਰੇ 'ਤੇ ਆਈ ਵੈਸਟ ਇੰਡੀਜ਼ ਦੀ ਟੀਮ ਇਸ ਲੜੀ ਤੋਂ ਬਾਅਦ 3 ਇੱਕ ਦਿਨਾਂ ਮੈਚ ਵੀ ਖੇਡੇਗੀ। ਪਹਿਲਾ ਇੱਕ ਦਿਨਾਂ ਮੈਚ ਆਉਂਦੇ ਐਤਵਾਰ ਚੇਨਈ ਵਿੱਚ ਖੇਡਿਆ ਜਾਵੇਗਾ। ਦੂਜਾ ਮੈਚ 18 ਦਸੰਬਰ ਨੂੰ ਵਿਸ਼ਾਖਾਪਟਨਮ ਵਿੱਚ, ਜਦਕਿ ਤੀਜਾ ਇੱਕ ਦਿਨਾਂ ਮੈਚ ਕਟਕ ਵਿੱਚ 22 ਦਸੰਬਰ ਨੂੰ ਖੇਡਿਆ ਜਾਵੇਗਾ। ਇਸ ਦੇ ਨਾਲ ਸਾਡਾ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਇਜਾਜ਼ਤ ਦਿਓ, ਨਮਸਕਾਰ।